ਦੋਸਤੋ, ਇਹ ਹੈ ਆਦਰਸ਼ ਵੈਲਫੇਅਰ ਸੁਸਾਇਟੀ ਬਠਿੰਡਾ ਦੀ ਟੀਮ, ਜੋ ਕਿ ਇਸ ਸਮੇਂ ਗੁਨਿਆਣਾ ਰੋਡ 'ਤੇ ਭੋਖੜਾ ਪਿੰਡ ਹੈ, ਉਹਦੇ ਮੇਨ ਰੋਡ 'ਤੇ ਇੱਕ ਡਾਇਰੀ ਹੈ ਜਿੱਥੇ ਕਿ ਇੱਕ ਬੰਦੇ ਨੇ ਗਾਵਾਂ ਰੱਖੀਆਂ ਹੋਈਆਂ। ਤਾਂ ਉੱਥੇ ਇਹ ਸੱਪ ਜਿਹੜਾ ਹੈ ਕਾਫੀ ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਕੀ ਹੈ ਇਹ ਤੰਗ ਕਰ ਰਿਹਾ ਸੀ ਔਰ ਪਕੜ ਦੇ ਵਿੱਚ ਨਹੀਂ ਆ ਰਿਹਾ ਸੀ। ਸੋ ਅੱਜ ਜਦੋਂ ਸਾਨੂੰ ਫੋਨ ਆਇਆ ਤਾਂ ਉਹਨਾਂ ਦੇ ਮਾਲਕ ਨੇ ਸਾਨੂੰ ਦੱਸਿਆ ਕਿ ਸਾਡੇ ਕੋਲ ਤਕਰੀਬਨ 100 ਗਾਂ ਹੈ, ਜਿਹਦੇ ਵਿੱਚੋਂ ਕਿ ਪਿਛਲੇ 2 ਸਾਲਾਂ ਦੇ ਵਿੱਚ ਤਕਰੀਬਨ 5 ਜਾਂ 6 ਗਾਵਾਂ ਸਾਡੀਆਂ ਜਿਹੜੀਆਂ ਕਿਸੇ ਜ਼ਹਿਰੀਲਾ, ਸਾਨੂੰ ਲੱਗਿਆ ਵੀ ਕਿ ਜ਼ਹਿਰੀਲੀ ਚੀਜ਼ ਖਾ ਕੇ ਜਿਹੜਾ ਹੈ ਇਹ ਮਰ ਗਈਆਂ। ਪਰ ਜਦੋਂ ਅਸੀਂ ਉਹਦਾ ਪੋਸਟਮਾਰਟਮ ਕਰਵਾਇਆ ਤਾਂ ਪਤਾ ਲੱਗਿਆ ਵੀ ਇਹ ਸੱਪ ਦੇ ਜ਼ਹਿਰ ਨਾਲ ਜਿਹੜਾ ਹੈ ਮਰੀਆਂ। ਸੋ ਹੁਣ ਅੱਜ ਸਾਨੂੰ ਉਹਨਾਂ ਦੀ ਕਾਲ ਆਈ ਸੀ। ਆਦਰਸ਼ ਵੈਲਫੇਅਰ ਸੁਸਾਇਟੀ ਦੇ ਜਿਹੜੇ ਮੈਂਬਰ ਹੈ ਉਹ ਇਸ ਵਿਸ਼ਾਲ ਕੋਬਰੇ ਨੂੰ ਜਿਹੜਾ ਪਕੜ ਰਹੇ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਬੜਾ ਸੇਫ ਤਰੀਕੇ ਨਾਲ ਸਨੇਕ ਜਿਹੜੀ ਹੈ ਕੈਚਰ ਕਿੱਟ ਹੈਗੀ ਹੈ ਸਾਡੇ ਕੋਲ, ਉਹਦੀ ਮਦਦ ਨਾਲ ਪਕੜਿਆ ਜਾ ਰਿਹਾ ਹੈ। ਸੋ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ। ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਦੀ ਜਾਨ ਬਚ ਸਕੇ। ਭਲਾ ਹੋਵੇ ਆਦਰਸ਼ ਸੁਸਾਇਟੀ ਵਾਲਾਂ ਦਾ, ਜਿਹੜੇ ਤੁਸੀਂ ਆ ਕੇ ਮੇਰੇ ਇੱਥੇ ਆ ਕੇ ਨੋਰੇ 'ਚ ਮੇਰੀ ਗਾਈਆਂ ਦੇ ਵਿੱਚੋਂ ਸੱਪ ਨੂੰ ਫੜਿਆ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਆਦਰਸ਼ ਸੁਸਾਇਟੀ ਵਾलों का। कि मैं तो पहले भी ਇਹਨੂੰ ਸੱਪ ਨੂੰ ਮੈਂ ਸੋਚਦਾ ਸੀ ਮਾਰੀਏ ਨਾ ਮਾਰੀਏ, ਫਿਰ ਕੁਦਰਤੀ ਤੁਹਾਡਾ फ़ोन ਨੰਬਰ ਲੱਭ ਗਿਆ ਮੈਨੂੰ, ਤੇ ਨੰਬਰ ਲੱਭ ਗਿਆ ਤੇ ਮੈਂ ਇਹਨੂੰ ਤੁਹਾਨੂੰ फ़ोन ਕੀਤਾ। ਤੇ ਧੰਨਵਾਦ ਤੁਹਾਡਾ ਜਿਹੜਾ ਫੜਿਆ ਤੁਸੀਂ ਆ ਕੇ ਸੱਪ ਨੂੰ, ਕਾਲੇ ਨਾਗ ਨੂੰ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਬਹੁਤ ਬਹੁਤ ਆ ਜਿਹੜੀ ਬੱਚੀਆਂ ਹੈਗੀ ਆ ਦੇਖੀ ਜਾਂਦੇ ਹੋ ਤੁਸੀਂ, 1-2 ਬੱਚੀ ਮੇਰੀ ਪਹਿਲੇ ਵੀ ਖਾ ਚੁੱਕਿਆ ਇਹ ਸੱਪ, ਤੇ ਅੱਜ ਵੀ ਇਹ ਛੋਟੀ ਜੀ ਆ ਬੱਚੀ ਹੈ ਜਿਹੜੀ ਇਹਦੇ ਜਮਾ ਉੱਤੋਂ ਦੀ ਲਿਟੀ ਗਿਆ ਹੈ, ਬਚ ਗਈ ਵਿਚਾਰੀ ਇਹ, ਵਾਹ ਬਚ ਗਈ ਇਹ ਨਿੱਕੀ ਜੀ ਬੱਚੀ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।